May I come in? ਹਾਂਜੀ, ਸਭ ਤੋਂ ਪਹਿਲਾਂ ਆਪਾਂ ਐਪ ਸਟੋਰ ਓਪਨ ਕਰਾਂਗੇ। ਉੱਥੇ ਆਪਾਂ ਸਰਚ ਬਾਕਸ ਵਿੱਚ ਸਰਚ ਕਰਾਂਗੇ ਗੈਰਾਜ ਬੈਂਡ। ਸੋ ਜਿੱਦਾਂ ਤੁਸੀਂ ਦੇਖ ਸਕਦੇ ਹੋ, ਫਸਟ ਟੂ ਮੈਂ ਪਹਿਲਾਂ ਹੀ ਡਾਊਨਲੋਡ ਕਰ ਰੱਖੇ ਹੋਏ ਆ। ਇੱਕ ਤਾਂ ਹੈਗਾ ਜੀ ਗੈਰਾਜ ਬੈਂਡ ਐਂਡ ਸੈਕਿੰਡ ਆ ਜੀ ਰਿੰਗਟੋਨ ਮੇਕਰ। ਸੋ ਇਹ ਦੋ ਐਪਸ ਤੁਸੀਂ ਡਾਊਨਲੋਡ ਕਰ ਲੈਣੇ ਆ। ਸੋ ਇਸ ਤੋਂ ਬਾਅਦ ਆਪਾਂ ਜੀ ਆਪਣਾ ਡਾਕੂਮੈਂਟਸ ਵਿੱਚ ਚੱਲਾਂਗੇ। ਸੋ ਜਿਨ੍ਹਾਂ ਨੇ ਮੇਰੀ ਪਹਿਲੀ ਵੀਡੀਓ ਵੇਖੀ ਹੋਈ ਆ ਕਿ ਡਾਕੂਮੈਂਟਸ ਵਿੱਚ ਆਪਾਂ ਸੌਂਗ ਕਿੱਦਾਂ ਡਾਊਨਲੋਡ ਕਰਨਾ ਹੈ, ਸੋ ਉਹਨਾਂ ਲਈ ਬਹੁਤ ਆਸਾਨ ਹੋਵੇਗਾ ਸੌਂਗ ਡਾਊਨਲੋਡ ਕਰਨਾ। ਸੋ ਆਪਣੀ ਪਸੰਦ ਦਾ ਆਪਾਂ ਕੋਈ ਵੀ ਸੌਂਗ ਚੂਜ਼ ਕਰ ਲਵਾਂਗੇ। ਮੈਂ ਇੱਥੇ ਆਪਣਾ ਸਿੱਧੂ ਮੂਸੇਵਾਲੇ ਦਾ 47 ਸੌਂਗ ਆ, ਮੈਂ ਇਹ ਚੂਜ਼ ਕਰ ਰਿਹਾ। ਸੋ ਇਸ ਤੋਂ ਬਾਅਦ ਆਪਾਂ ਇਹ ਚੂਜ਼ ਕਰਨ ਤੋਂ ਬਾਅਦ ਆਪਾਂ ਸ਼ੇਅਰ 'ਤੇ ਜਾਵਾਂਗੇ। ਸ਼ੇਅਰ ਦੇ ਵਿੱਚ ਸਾਨੂੰ ਰਿੰਗਟੋਨ ਦੀ ਆਪਸ਼ਨ ਸ਼ੋ ਕਰੇਗੀ। ਆਪਾਂ ਰਿੰਗਟੋਨ ਵਿੱਚ ਜਾਵਾਂਗੇ। ਸੋ ਐਡਸ ਵਗੈਰਾ ਆਪਾਂ ਸਭ ਕੈਂਸਲ ਕਰ ਦੇਣੀਆਂ, ਇਹਨਾਂ ਨੂੰ ਆਪਾਂ ਕਿਸੇ 'ਤੇ ਵੀ ਕਲਿੱਕ ਨਹੀਂ ਕਰਨਾ। ਸੋ ਇੱਥੇ ਆਪਾਂ ਨੋਟ ਨਾਓ ਕਰ ਦਾਂਗੇ। ਸੋ ਆਪਾਂ ਮਿਊਜ਼ਿਕ 'ਤੇ ਕਲਿੱਕ ਕਰਾਂਗੇ, ਇਹ ਮਿਊਜ਼ਿਕ ਆਪਣਾ ਓਪਨ ਹੋ ਜਾਏਗਾ। ਸੋ ਇੱਥੇ ਅਸੀਂ ਆਪਣੀ ਮਰਜ਼ੀ ਦਾ ਜਿੱਥੋਂ ਵੀ ਤੁਸੀਂ ਚਾਹੋ ਕਿ ਤੁਹਾਡਾ ਪੈਰਾ ਵਧੀਆ ਲੱਗ ਰਿਹਾ, ਜਿੱਥੋਂ ਤੁਹਾਨੂੰ ਉੱਥੋਂ ਤੁਸੀਂ ਸ਼ੁਰੂ ਕਰ ਸਕਦੇ ਹੋ। ਸੋ ਮੈਂ ਦੇਖ ਰਿਹਾ ਜੀ ਮੈਨੂੰ ਕਿੱਥੇ ਵਧੀਆ ਲੱਗੇਗਾ ਪੈਰਾ। ਮੈਨੂੰ ਮੋਸਟਲੀ ਇਹਦਾ ਉਹ ਪੈਰਾ ਪਸੰਦ ਹੈ ਜਿੱਥੇ ਕਹਿੰਦਾ ਬਦਨਾਮ ਬੜੇ ਹਨੀ ਦੱਸ ਤੇਥੋਂ ਕਾਦੇ ਪਰਦੇ। ਹਾਂਜੀ, ਮੈਨੂੰ ਮਿਲ ਗਿਆ ਉਹ ਪੈਰਾ। ਸੋ ਆਪਾਂ ਆਪਣਾ ਪੈਰਾ ਸਿਲੈਕਟ ਕਰਾਂਗੇ। ਸੋ ਟਰਾਈ ਕਰਿਓ ਕਿ ਤੁਸੀਂ ਆਪਣੀ ਰਿੰਗਟੋਨ 30 ਸੈਕਿੰਡ ਦੀ ਹੀ ਬਣਾਇਓ, ਕਿਉਂਕਿ ਆਈਫੋਨ ਦੇ ਵਿੱਚ 30 ਸੈਕਿੰਡ ਤੋਂ ਉੱਪਰ ਰਿੰਗਟੋਨ ਜਦੋਂ ਜਾਂਦੀ ਹੈ ਤਾਂ ਉਹ ਆਟੋਮੈਟਿਕਲੀ ਕੱਟ ਹੋ ਜਾਂਦੀ ਹੈ। ਸੋ ਕੱਟ ਮਾਣੇ ਕਿ ਬਿਲਕੁਲ ਉਸ ਤਰ੍ਹਾਂ ਕੱਟ ਨਹੀਂ ਹੋ ਜਾਂਦੀ, ਬਲਕਿ ਉਹ ਤੁਹਾਡੀ ਰਿੰਗਟੋਨ ਸ਼ੋਰਟ ਕਰ ਦੇਣਗੇ 30 ਸੈਕਿੰਡ ਦੀ ਆਟੋਮੈਟਿਕਲੀ। ਸੋ ਇਸ ਕਰਕੇ ਟਰਾਈ ਕਰਿਓ ਕਿ ਤੁਸੀਂ ਪਹਿਲਾਂ ਹੀ 30 ਸੈਕਿੰਡ ਦੀ ਆਪਣੀ ਰਿੰਗਟੋਨ ਸਿਲੈਕਟ ਕਰਿਓ। 30 ਸੈਕਿੰਡ ਜਾਂ 30 ਸੈਕਿੰਡ ਤੋਂ ਲੈਸ ਵੀ ਹੋ ਜਾਏ, ਕੋਈ ਚੱਕਰ ਨਹੀਂ। ਸੋ ਮੈਂ ਇੱਥੋਂ ਤੱਕ ਸਿਲੈਕਟ ਕਰਾਂਗਾ ਐਂਡ ਨੀਚੇ ਤੁਹਾਨੂੰ ਦੋ ਆਪਸ਼ਨ ਸ਼ੋ ਕਰ ਰਹੇ ਹੋਣਗੇ, ਫੇਡ ਇਨ ਐਂਡ ਫੇਡ ਆਊਟ। ਸੋ ਮੈਂ ਇਹਦੇ ਬਾਰੇ ਵੀ ਤੁਹਾਨੂੰ ਥੋੜ੍ਹੀ ਜਿਹੀ ਨੌਲੇਜ ਦੇ ਦਿੰਦਾ। ਸੋ ਜੋ ਫੇਡ ਇਨ ਫੇਡ ਆਊਟ ਜਦੋਂ ਆਪਾਂ ਕਰਾਂਗੇ ਅਤੇ ਸਾਡਾ ਮਿਊਜ਼ਿਕ ਜਦੋਂ ਸਾਨੂੰ ਕੋਈ ਕੋਲ ਆਏਗੀ ਇੱਕਦਮ ਚਾਲੂ ਨਹੀਂ ਹੋ ਜਾਏਗਾ, ਆਪਣੀ ਰਿੰਗਟੋਨ ਇੱਕਦਮ ਚਾਲੂ ਨਹੀਂ ਹੋ ਜਾਏਗੀ, ਇਹ ਬਹੁਤ ਹੀ ਸਮੂਥਲੀ ਐਂਟਰ ਕਰੇਗਾ। ਸੋ ਜਦੋਂ ਆਪਾਂ ਫੇਡ ਇਨ ਕਰਾਂਗੇ ਮਿਊਜ਼ਿਕ ਬਹੁਤ ਹੀ ਸਮੂਥਲੀ ਚਾਲੂ ਹੋਏਗਾ ਐਂਡ ਜਦੋਂ ਆਪਾਂ ਫੇਡ ਆਊਟ ਕਰਾਂਗੇ ਮਿਊਜ਼ਿਕ ਬਹੁਤ ਹੀ ਸਮੂਥਲੀ ਆਪਣਾ ਖ਼ਤਮ ਹੋ ਜਾਏਗਾ। ਸੋ ਇਸ ਤਰ੍ਹਾਂ ਥੋੜ੍ਹਾ ਵਧੀਆ ਲੱਗਦਾ ਸੁਣਨ ਨੂੰ, ਇਸ ਕਰਕੇ ਆਪਾਂ ਫੇਡ ਇਨ ਫੇਡ ਆਊਟ ਵਾਲਾ ਆਪਸ਼ਨ ਯੂਜ਼ ਕਰਾਂਗੇ। ਸੋ ਜਦੋਂ ਆਪਣਾ ਰਿੰਗਟੋਨ ਬਣ ਜਾਏਗੀ, ਇੱਥੋਂ ਫਿਰ ਬਾਅਦ ਆਪਾਂ ਸ਼ੇਅਰ 'ਤੇ ਜਾਵਾਂਗੇ ਐਂਡ ਗੈਰਾਜ ਬੈਂਡ ਆਪਾਂ ਆਪਸ਼ਨ ਸਿਲੈਕਟ ਕਰਾਂਗੇ। ਸੋ ਜਿਵੇਂ ਤੁਸੀਂ ਦੇਖ ਸਕਦੇ ਹੋ ਇੱਥੇ 47 ਜੋ ਕਿ ਸਾਡੀ ਫਾਈਲ ਦਾ ਨੇਮ ਸੀਗਾ ਉਹ ਅਪਲੋਡ ਹੋ ਰਹੀ ਹੈ। ਸੋ ਫਾਈਲ ਅਪਲੋਡ ਹੋ ਚੁੱਕੀ ਹੈ ਜੀ। ਆਪਾਂ ਬੇਸਿਕਲੀ ਇਹਨੂੰ ਲੌਂਗ ਪ੍ਰੈਸ ਕਰਾਂਗੇ। ਲੌਂਗ ਪ੍ਰੈਸ ਕਰਨ ਤੋਂ ਬਾਅਦ ਇੱਥੇ ਆਪਾਂ ਸ਼ੇਅਰ ਦਾ ਆਪਸ਼ਨ ਸਿਲੈਕਟ ਕਰਾਂਗੇ। ਸੋ ਇਹ ਆਟੋਮੈਟਿਕਲੀ ਤੁਹਾਨੂੰ 3 ਆਪਸ਼ਨ ਸੁਜੈਸਟ ਕਰੇਗਾ। ਤੁਸੀਂ ਰਿੰਗਟੋਨ ਵਾਲਾ ਆਪਸ਼ਨ ਕਲਿੱਕ ਕਰਨਾ ਹੈ, ਉਸ ਤੋਂ ਬਾਅਦ ਕੰਟੀਨਿਊ ਕਰਨ ਤੋਂ ਬਾਅਦ ਐਕਸਪੋਰਟ 'ਤੇ ਆਪਾਂ ਕਲਿੱਕ ਕਰਨਾ ਹੈ, ਇਸ ਤੋਂ ਬਾਅਦ ਓਕੇ। ਸੋ ਇਹ ਫਾਈਲ ਐਕਸਪੋਰਟ ਹੋ ਰਹੀ ਹੈ ਜੀ। ਇਹ ਆਟੋਮੈਟਿਕਲੀ ਤੁਹਾਡੇ ਰਿੰਗਟੋਨਸ ਦੇ ਵਿੱਚ ਐਕਸਪੋਰਟ ਹੋ ਜਾਏਗੀ। ਜੇ ਤੁਸੀਂ ਚਾਹੋ ਤੁਸੀਂ ਇੱਥੋਂ ਹੀ ਆਪਣੀ ਰਿੰਗਟੋਨ ਸਿਲੈਕਟ ਕਰ ਸਕਦੇ ਹੋ, ਜੇ ਤੁਸੀਂ ਚਾਹੋ ਤਾਂ ਤੁਸੀਂ ਉੱਥੋਂ ਵੀ ਜਾ ਕੇ ਸਿਲੈਕਟ ਕਰ ਸਕਦੇ ਹੋ, ਤੁਹਾਨੂੰ ਮੈਂ ਉੱਥੋਂ ਵੀ ਦਿਖਾ ਦਿੰਦਾ। ਸੋ ਆਪਾਂ ਸੈਟਿੰਗਸ 'ਤੇ ਜਾਵਾਂਗੇ, ਸਿੰਪਲ ਆਪਾਂ ਰਿੰਗਟੋਨ ਸਰਚ ਕਰ ਲਵਾਂਗੇ। ਸੋ ਤੁਸੀਂ ਦੇਖ ਸਕਦੇ ਹੋ 47 ਜੋ ਕਿ ਸਾਡੀ ਫਾਈਲ ਦਾ ਨੇਮ ਸੀ, ਇਹ ਸਾਡੀ ਰਿੰਗਟੋਨ ਸਿਲੈਕਟ ਹੋ ਚੁੱਕੀ ਹੈ। ਸੋ ਦੈਟਸ ਇਟ ਫॉर ਨਾਓ।
ਓਕੇ, ਜੇ ਤੁਹਾਨੂੰ ਇਨਫੋਰਮੇਸ਼ਨ ਵਧੀਆ ਲੱਗੀ ਹੋਏ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਟੂ ਮਾਈ ਚੈਨਲ। ਥੈਂਕ ਯੂ ਫॉर ਵਾਚਿੰਗ। Don't forget to subscribe. Thank you. Spread your wings and fly, go!